ਹੈਲੋ ਸਟੂਡੈਂਟਸ, ਵੈਲਕਮ ਟੂ ਮਾਈ YouTube ਚੈਨਲ। ਆਪਾਂ ਹੁਣ ਨੈਕਸਟ ਸੀਰੀਜ਼ ਜੋ ਆਪਾਂ ਚਲਾ ਰਹੇ ਹਾਂ ਆਲਰੇਡੀ ਕੰਟੀਨਿਊ ਕਰਦੇ ਹਾਂ ਚੈਪਟਰ ਨੰਬਰ 4 ਐਂਡ ਨੇਮ ਆਫ ਦਾ ਚੈਪਟਰ ਇਜ਼ ਇਵੈਲੂਏਸ਼ਨ ਆਫ ਟਰਾਂਸਪੋਰਟ ਐਂਡ ਕਮਿਊਨੀਕੇਸ਼ਨ। ਹੇਅਰ ਵੀ ਗੋ। ਡਿਵੈਲਪਮੈਂਟ ਆਫ ਟਰਾਂਸਪੋਰਟ ਐਂਡ ਟ੍ਰੇਡ। ਵੀਲ ਪਹਿਲਾਂ ਡਿਸਕਸ਼ਨ ਹੋ ਰਹੀ ਹੈ ਵੀਲ ਤੇ ਪਹੀਏ ਤੇ। ਦ ਵੀਲ ਹੈ ਹਿਊਜਲੀ ਇੰਪੋਰਟੈਂਟ ਪਾਰਟ ਆਫ ਆਰ ਲਾਈਫ। ਹੁਣ ਵੀ ਵੀਲ ਦਾ ਯੂਜ਼ ਹੁੰਦਾ ਹੀ ਹੈ, ਠੀਕ ਹੈ। ਜੇ ਆਪਣੇ ਜੋ ਵੀ ਅੱਜ ਕੱਲ੍ਹ ਦੇ ਵਹੀਕਲਸ ਆ ਉਹਨਾਂ ਦੇ ਵਿੱਚ ਵਾਜ਼ ਇਨਵੈਂਟਡ, ਲੇਕਿਨ ਵੀਲ ਦੀ ਜੋ ਡਿਸਕਵਰੀ ਹੈ ਦੈਟ ਵਾਜ਼ ਅਰਾਊਂਡ 5000 ਈਅਰ ਅਗੋ, ਠੀਕ ਹੈ। ਦ ਅਰਲੀਐਸਟ ਹਿਊਮਨ ਬੀਂਗ ਡਿਡ ਨੋਟ ਹੈਵ ਵਹੀਕਲਸ ਟੂ ਕੈਰੀ ਲਾਰਜ ਐਂਡ ਹੈਵੀ ਥਿੰਗਸ। ਆਪਾਂ ਨੂੰ ਪਤਾ ਜੋ ਪਹਿਲਾਂ ਵਾਲੇ ਹਿਊਮਨ ਬੀਂਗ ਸੀ ਕਾਫੀ ਹੈਵੀ ਚੀਜ਼ਾਂ ਨਹੀਂ ਉਠਾ ਕੇ ਇੱਧਰ ਉੱਧਰ ਲੈ ਕੇ ਜਾ ਸਕਦੇ ਸੀ। ਦੇ ਡਰੈਗਡ ਦਾ ਉਹਨਾਂ ਨੂੰ ਖਿੱਚਦੇ ਸੀਗੇ ਪਲੇਸ ਟੂ ਪਲੇਸ। ਸਮ ਪੀਪਲ ਰੀਅਲਾਈਜ਼ ਦੈਟ ਥਿੰਗਸ ਆਰ ਦੈਟ ਰੋਲ ਮੂਵ ਫਾਸਟਰ। ਕੁਛ ਲੋਕਾਂ ਨੇ ਸੋਚਿਆ ਕਿ ਕੋਈ ਵੀ ਚੀਜ਼ ਨੂੰ ਅਗਰ ਆਪਾਂ ਰੋਲ ਕਰਾਂਗੇ ਦੈਟ ਵਿਲ ਮੂਵ ਫਾਸਟਰ ਐਜ਼ ਕੰਪੇਅਰ ਟੂ ਅਗਰ ਆਪਾਂ ਚੀਜ਼ ਨੂੰ ਉਸੇ ਚੀਜ਼ ਨੂੰ ਡਰੈਗ ਕਰਾਂਗੇ। ਮੀਨਸ ਕਿ ਅਗਰ ਆਪਾਂ ਰੋਲ ਕਰਕੇ ਘੁਮਾ ਕੇ ਲੈ ਕੇ ਜਾਵਾਂਗੇ ਕਿਸੇ ਚੀਜ਼ ਨੂੰ, ਉਹ ਜ਼ਿਆਦਾ ਫਾਸਟਰ ਮੂਵ ਕਰੇਗੀ ਐਜ਼ ਕੰਪੇਅਰ ਟੂ ਅਗਰ ਆਪਾਂ ਕਿਸੇ ਚੀਜ਼ ਨੂੰ ਖਿੱਚ ਕੇ ਲੈ ਕੇ ਜਾਵਾਂਗੇ, ਡਰੈਗ ਕਰਾਂਗੇ। They started moving heavy objects with the help of the rollers made up of wood. Gradually, people invented wheels, which made it much easier to move things from place to place. जो इन्वेंट होने लगे wheels की वजह तो क्योंकि रोलिंग च सीगा ਤਾਂ ਇਹ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਜਿਹੜੇ ਮੂਵ ਫਾਸਟਰ ਸਪੀਡ ਨਾਲ ਕਰਨ ਲੱਗ ਗਏ। ਹੈਵੀ ਥਿੰਗਸ ਵਰ ਮੂਵਡ ਬਾਈ ਯੂਜ਼ਿੰਗ ਲੌਗ ਆਫ ਵੁੱਡ, ਜਿਵੇਂ ਰੋਲਰ ਹੈ। ਗ੍ਰੈਜੂਅਲੀ ਵੀਲਸ ਐਕਸਲ ਜਿਹੜੇ ਸੀ ਇਹਨਾਂ ਦੀ ਇਨਵੈਂਸ਼ਨ ਸਟਾਰਟ ਹੋ ਗਈ, ਇਹਨਾਂ ਦੀ ਡਿਸਕਵਰੀ ਹੋ ਗਈ ਸੀ। ਮੂਵ ਟੂ ਦਾ ਨੈਕਸਟ ਪੇਜ। ਨੈਕਸਟ ਆਪਣਾ ਹੈ ਦ ਅਰਲੀਐਸਟ ਵਹੀਕਲ ਟੂ ਯੂਜ਼ ਦਾ ਵੀਲਸ ਵਰ ਐਨੀਮਲ ਡਰੋਨ ਵਹੀਕਲਸ। ਪਹਿਲਾਂ ਜਿਹੜੇ ਸੀਗੇ ਐਨੀਮਲ, ਜਿਵੇਂ ਪਿਕ ਦੇ ਵਿੱਚ ਵੀ ਦਿਖਾਇਆ 3000 ਈਅਰ ਅਗੋ ਈਅਰ ਓਲਡ ਕਲੇ ਵਾਸ ਇਨ ਅ ਸ਼ੇਪ ਆਫ ਦਾ ਵੀਲਡ ਕਾਰਟ ਦੇ ਵਿੱਚ ਬਣਿਆ ਹੋਇਆ ਹੈ, ਠੀਕ ਹੈ। ਵੀ ਨੋ ਦਿਸ ਬਿਕੋਜ਼ ਆਫ ਦ ਵੈਰੀ ਸੋਰਸਿਸ ਲਾਈਕ ਦ ਕਲੇ ਕਾਰਟ ਇਨ ਦਿਸ ਪਿਕਚਰ powering early vehicles. You may have learned villages and town had some surplus goods. ਮੀਨਸ ਕਿ ਫਾਲਤੂ ਐਕਸਟਰਾ ਹੁੰਦਾ ਸੀ ਤਾਂ ਕਿ ਗੁਡਸ ਤੇ ਟਾਊਨ ਦੇ ਵਿੱਚ ਆਪਸ ਵਿੱਚ ਚੀਜ਼ਾਂ ਐਕਸਚੇਂਜ ਹੁੰਦੀਆਂ ਸੀ। ਆਪਾਂ ਪ੍ਰੀਵੀਅਸ ਚੈਪਟਰ ਦੇ ਵਿੱਚ ਪੜ੍ਹਿਆ wheeled vehicles and cart could transport goods from place to place. The muscle power of the bullock or the horses was used to move the vehicles. ਇਹ ਮਤਲਬ ਸਾਰੀ ਜੋ ਹੈ ਮੂਵਮੈਂਟ ਸੀ ਵਹੀਕਲਸ ਦੀ ਕਿਸ ਦੇ ਬੇਸ ਦੇ ਉੱਤੇ ਸੀ? ਐਨੀਮਲਸ ਤੇ, ਠੀਕ ਹੈ, ਉਹਨਾਂ ਦੀ ਮਸਲ ਪਾਵਰ ਦੇ ਉੱਤੇ। ਪੀਪਲ ਆਲਸੋ ਟਰਾਂਸਪੋਰਟਡ ਗੁਡਸ ਬਾਈ ਵਾਟਰ, ਪਾਣੀ ਦੇ ਥਰੂ ਵੀ ਟਰਾਂਸਪੋਰਟ ਹੁੰਦੇ ਸੀ। ਬੋਟਸ ਯੂਜ਼ ਟੂ ਮਸਲ ਪਾਵਰ ਆਫ ਰੋਅਰਸ ਵਾਈਲ ਸੇਲ ਬੋਟ ਯੂਜ਼ਡ ਵਿੰਡ ਪਾਵਰ। ਇਹ ਸਭ ਦੀ ਦੱਸੀ ਹੋਈ ਹੈ। ਬੋਟ ਦੀ ਪਲੇਸ ਤੇ ਆਪਾਂ ਪਾਵਰ ਆਫ ਰੋਅਰਸ ਹੈ, ਠੀਕ ਹੈ। ਨੈਕਸਟ ਹੈ ਟ੍ਰੇਡ ਵਿਦ ਦਾ distance places. At first people traded with places that were not too far. ਪਹਿਲਾਂ ਤਾਂ ਜਦੋਂ ਟ੍ਰੇਡਿੰਗ ਸਟਾਰਟ ਹੋਈ ਤਾਂ ਇੰਨੀ ਜ਼ਿਆਦਾ ਦੂਰ ਪਲੇਸਿਸ ਦੇ ਉੱਤੇ ਟ੍ਰੇਡਿੰਗ ਮੀਨਸ ਕਿ ਬਿਜ਼ਨਸ ਨਹੀਂ ਕਰਦੇ ਸੀ, ਠੀਕ ਹੈ। ਵਿਚ ਦੇ ਕੁਡ ਰੀਚ ਈਜ਼ਲੀ, ਜਿੱਥੇ ਉਹ ਈਜ਼ਲੀ ਅਵੇਲੇਬਲ ਪਹੁੰਚ ਸਕਦੇ ਸੀ ਉੱਥੇ ਹੀ ਟ੍ਰੇਡਿੰਗ ਹੁੰਦੀ ਸੀ। ਜਿਵੇਂ ਜਿਵੇਂ ਟ੍ਰੇਡ ਜਿਹੜਾ ਗਰਿਊ ਹੁੰਦਾ ਗਿਆ ਤਾਂ ਲੋਕਾਂ ਨੇ ਕੀ ਬਿਗਿਨ ਟੂ ਟਰੈਵਲ ਟੂ ਡਿਸਟੈਂਸ ਪਲੇਸਿਸ, ਦੂਰ ਵੀ ਜਾਣ ਲੱਗ ਗਏ। ਦਿਸ ਟ੍ਰੇਡ ਹੈਪਨਡ ਓਵਰ ਲੈਂਡ ਐਂਡ ਬਾਈ ਸੀ। ਜਿਹੜਾ ਟ੍ਰੇਡ ਹੈ ਦੋ ਵੇਜ਼ ਨਾਲ ਉਸ ਟਾਈਮ ਹੁੰਦਾ ਸੀ, ਜ਼ਮੀਨ ਤੇ ਜਾਂ ਫਿਰ ਸਮੁੰਦਰ ਸੀ ਦੇ ਵਿੱਚ। ਮੀਨ ਆਫ ਟਰਾਂਸਪੋਰਟ ਇੰਪਰੂਵ ਹੋ ਗਿਆ ਜਿਵੇਂ ਜਿਵੇਂ ਟ੍ਰੇਡ ਗਰਿਊ ਹੋ ਗਿਆ, ਠੀਕ ਹੈ। ਕਾਰਟਸ ਕੁਡ ਨਾਟ ਬੀ ਯੂਜ਼ ਫॉर ਟਰੈਵਲ ਓਵਰ ਲੈਂਡ ਐਜ਼ ਦੇयर वर ਫਿਊ ਰੋਡਸ। ਸੜਕਾਂ ਬਹੁਤ ਘੱਟ ਸੀ, ਇਸ ਕਰਕੇ ਕਾਰਟਸ ਜਿਹੜੇ ਹਰ ਜਗ੍ਹਾ 'ਤੇ ਨਹੀਂ ਜਾ ਸਕਦੇ ਸੀ। ਸੋ ਫॉर ਓਵਰਲੈਂਡ ਟ੍ਰੇਡ ਗੁੱਡਸ ਆਰ ਕੈਰੀਡ ਔਨ ਐਨੀਮਲਸ ਦੇ ਉੱਤੇ ਰੱਖਦੇ ਸੀ ਸਮਾਨ। ਉਹਨਾਂ ਦੇ ਥਰੂ ਆਪਾਂ ਕੈਮਲਸ ਦੇ ਥਰੂ ਡੈਜ਼ਰਟ ਏਰੀਆ ਦੇ ਵਿੱਚ, ਏਸ਼ੀਆ ਅਫਰੀਕਾ ਦੇ ਵਿੱਚ ਜਿਹੜੀ ਮੂਵਮੈਂਟ ਹੁੰਦੀ ਸੀ ਗੁੱਡਸ ਦੀ। It was easier to transport goods to some places by sea in sailing ships. People traveled long distance in the ancient world because of trade. ਜੋ ਲੋਕ ਸੀ ਪਹਿਲੇ ਟਾਈਮ ਦੇ ਵਿੱਚ ਇਸ ਟ੍ਰੇਡ ਦੀ ਵਜ੍ਹਾ ਤੋਂ ਹੀ ਕਾਫੀ ਲੌਂਗ ਡਿਸਟੈਂਸ ਟਰੈਵਲ ਕਰਦੇ ਸੀ। ਮਾਰਕੋ ਪੋਲੋ ਬਹੁਤ ਇੰਪੋਰਟੈਂਟ ਨਾਮ ਹੈ, ਇਸ ਨੂੰ ਮਾਰਕ ਕਰ ਲਓ। ਮਾਰਕੋ ਪੋਲੋ ਇੱਕ ਟ੍ਰੇਡਰ ਸੀ, ਇੱਕ ਬਿਜ਼ਨਸਮੈਨ ਸੀ ਜੋ ਕਿ ਲਿਵਡ ਇਨ 13 ਐਂਡ 14 ਸੈਂਚੁਰੀ ਸੀ। ਇਹ ਟਰੈਵਲ ਕੀਤਾ ਉਸਨੇ ਯੂਰਪ ਓਵਰ ਲੈਂਡ ਟੂ ਚਾਈਨਾ, ਜ਼ਮੀਨੀ ਰਸਤੇ ਦੇ ਉੱਤੇ ਯੂਰਪ ਤੋਂ ਚਾਈਨਾ ਦੀ ਤਰਫ। ਉਸਨੇ ਰੋਟ ਅ ਬੁੱਕ ਅਬਾਊਟ ਹਿਸ ਟਰੈਵਲ, ਆਪਣੀ ਪੂਰੀ ਜੋ ਜਰਨੀ ਉਸਨੇ ਟਰੈਵਲ ਕੀਤੀ ਸੀ ਉਸ ਦੇ ਉੱਤੇ ਉਸਨੇ ਬੁੱਕ ਵੀ ਲਿਖੀ ਸੀ। ਦ ਮੈਪ ਔਨ ਦ ਨੈਕਸਟ ਪੇਜ ਸ਼ੋ ਸਮ ਆਫ ਦ ਰੂਟਸ ਅਲੋਂਗ ਦ ਐਂਸ਼ੀਅੰਟ ਟ੍ਰੇਡ। ਮੈਪਸ ਦਿੱਤੇ ਹੋਏ ਆ। ਨੈਕਸਟ ਸਮ ਸੈਂਚੁਰੀਜ਼ ਲੇਟਰ ਦੇਅਰ ਵਰ 3 ਫੇਮਸ ਸੀ ਜਰਨੀਜ਼। ਕਿਹੜੀਆਂ ਹੁੰਦੀਆਂ ਸੀ ਪਹਿਲਾਂ? ਯੂਰਪ ਟੂ ਡਿਸਟੈਂਸ, ਪਲੀਜ਼ ਸੀ ਮੈਪ 2, ਇਹ ਹੈ ਮੈਪ 2 ਆਪਣਾ, ਠੀਕ ਹੈ। ਇਸ ਦੇ ਵਿੱਚ ਦੇਖੋ ਕ੍ਰਿਸਟੋਫਰ ਕੋਲੰਬਸ ਲਿਖਿਆ, ਉਸਦਾ ਟਾਈਮ ਪੀਰੀਅਡ ਲਿਖਿਆ 1492 to 1504। ਵਾਸਕੋ ਡੀ ਗਾਮਾ ਲਿਖਿਆ 1497 to
1499, ਠੀਕ ਹੈ। ਇਹ ਲਾਈਨ ਦੇ ਨਾਲ ਸ਼ੋ ਕੀਤਾ, ਜੋ ਰੈੱਡ ਲਾਈਨ ਹੈ ਦੈਟ ਇਜ਼ ਆਫ ਜਰਨੀ ਆਫ ਕ੍ਰਿਸਟੋਫਰ ਕੋਲੰਬਸ ਦੀ, ਇਹ ਹੈ ਪੁਰਤਗੀਜ਼ ਟੂ ਵੈਸਟ ਇੰਡੀਜ਼, ਇਹ ਦਿੱਤੀ ਹੋਈ ਹੈ। ਨੈਕਸਟ ਹੈ ਵਾਸਕੋ ਡੀ ਗਾਮਾ ਦੀ ਅਲੱਗ ਹੈ ਇਹ, ਫੈਡਰਲ ਐਂਡ ਮੈਗੇਲਨ ਦੀ 1590 ਟੂ 1520, ਇਸ ਦੇ ਅਕੋਰਡਿੰਗ ਸਾਰਾ ਸ਼ੋ ਕੀਤਾ ਹੋਇਆ ਹੈ। ਨੈਕਸਟ ਦੇਖੋ ਆਪਾਂ ਪੜ੍ਹ ਰਹੇ ਸੀ ਕ੍ਰਿਸਟੋਫਰ ਕੋਲੰਬਸ, ਇਸਨੇ ਕੀ ਕੀਤਾ, ਇਸਨੇ ਟਰਾਈ ਕੀਤਾ ਸੀ ਕਿ ਟ੍ਰੇਡ ਰੂਟ ਫਾਈਂਡ ਕੀਤਾ ਸੀ, ਬਿਜ਼ਨਸ ਦਾ ਰੂਟ ਟੂ ਇੰਡੀਆ ਬਾਈ ਸੀ ਰੂਟ ਨਾਲ, ਸਮੁੰਦਰ ਦੇ ਰਸਤੇ ਨਾਲ, ਬਿਕੋਜ਼ ਦ ਟ੍ਰੇਡ ਰੂਟ ਓਵਰ ਲੈਂਡ ਹੈਡ ਵੈਰੀਅਸ ਡਿਫੀਕਲਟੀ, ਹੀ ਸੇਲਡ ਵੈਸਟ ਫਰੋਮ ਯੂਰਪ ਬਟ ਰੀਚ ਅਮੈਰੀਕਾ ਇੰਸਟੈਡ, ਬਟ ਉਹ ਗਲਤੀ ਨਾਲ ਉਹ ਅਮੈਰੀਕਾ ਚਲਾ ਗਿਆ ਸੀ, ਠੀਕ ਹੈ। ਨੈਕਸਟ ਹੈ Vasco da Gama also made this journey to show that it was possible to reach India from Europe by sea, ਉਹ ਵੀ by sea ਆਇਆ। Next ਹੈ Federal Magellan sailed west from Europe looking for a way to reach the East Indies, South East Asia ਤਰਫ, also important from trade ਲਈ ਹੀ ਆਇਆ ਸੀ। ਉਸ ਜੋ ਸ਼ਿਪ ਸੀ ਰਿਟਰਨ ਟੂ ਯੂਰਪ ਵੱਲ ਚਲੀ ਗਈ ਉਹਦੀ ਸ਼ਿਪ, ਹੈਵਿੰਗ ਸੇਲਡ ਅਰਾਊਂਡ ਦਾ ਵਰਲਡ, ਪੂਰੇ ਦੁਨੀਆ ਘੁੰਮਿਆ ਉਹ। ਦਿਸ ਪ੍ਰੂਵਡ ਦੈਟ ਦਾ ਅਰਥ ਇਜ਼ ਰਾਊਂਡ, ਇਸ ਕਰਕੇ ਉਸਨੂੰ ਲੱਗਿਆ ਕਿ ਮੁੜ ਕੇ ਉਹ ਸੇ ਮਤਲਬ ਸੇਮ ਪੋਜੀਸ਼ਨ ਦੇ ਵਾਪਸ ਆ ਗਿਆ, ਤਾਂ ਉਸਨੂੰ ਲੱਗਿਆ ਜੋ ਅਰਥ ਆ ਉਹ ਰਾਊਂਡ ਆ, ਗੋਲ ਹੈ। Until then people had believed that the earth is flat. The long journeys of these explorers were possible because shipbuilding in Europe had improved a great deal, ਠੀਕ ਹੈ। ਸ਼ਿਪ ਬਿਲਡਿੰਗ ਵਗੈਰਾ ਯੂਰਪ ਦੇ ਵਿੱਚ ਇਹ ਹੋਈ ਹੈ, ਤੁਹਾਨੂੰ ਪਿਕ ਦੱਸੀ ਹੋਈ ਹੈ, ਰੈਪਲੀਕਾ ਆਫ ਵਨ ਆਫ ਦਾ ਸ਼ਿਪ ਇਨ ਵਿਚ, ਰੈਪਲੀਕਾ ਮੀਨਸ ਇੱਕ ਕਾਪੀ ਹੁੰਦੀ ਹੈ, ਕੋਲੰਬਸ ਸੇਲਡ। Move to the next page. Next अपना traveling becomes faster and faster. For thousands of years human beings use the power of the wind. Human beings ने ਹਵਾ ਦੀ ਪਾਵਰ ਯੂਜ਼ ਕੀਤੀ, ਮਸਲਸ ਪਾਵਰ ਵਹੀਕਲਸ ਦੇ ਲਈ ਯੂਜ਼ ਕੀਤੀ। 18 ਤੇ 19 ਸੈਂਚੁਰੀ ਦੇ ਵਿੱਚ ਜੋ ਪਾਵਰ ਸੀ ਸਟੀਮ ਦੀ ਡਿਸਕਵਰ ਹੋਈ 19 ਦੇ ਵਿੱਚ, ਭਾਫ ਨਾਲ ਜੋ ਮਤਲਬ ਪਾਵਰ ਯੂਜ਼ ਹੁੰਦੀ ਸੀ, ਜਿਸ ਦੀ ਵਜ੍ਹਾ ਤੋਂ ਟਰੈਵਲਿੰਗ ਸਟਾਰਟ ਹੋਈ। New steam ships use this power in engine fitted in their ships. Sea journeys became faster. ਇਸ ਸਟੀਮ ਦੀ ਵਜ੍ਹਾ ਤੋਂ ਹੀ ਜੋ ਹੈ ਜਰਨੀ ਸੀ ਤੇਜ਼ ਹੋਣ ਲੱਗ ਗਿਆ। ਜਰਨੀ ਫਰੋਮ ਇੰਗਲੈਂਡ ਟੂ ਇੰਡੀਆ ਕੁਛ ਹੀ ਮੰਥ ਲੱਗਦੇ ਸੀ, ਠੀਕ ਹੈ। ਕੁਡ ਟੂ ਮੇਕ ਪਹਿਲਾਂ ਮੰਥ ਲੱਗਦੇ ਸੀ, ਉਸ ਤੋਂ ਬਾਅਦ ਵੀਕਸ ਲੱਗਣ ਲੱਗ ਗਏ, ਮੀਨਸ ਕਿ ਟਾਈਮ ਪੀਰੀਅਡ ਡਿਕਰੀਜ਼ ਹੋ ਗਿਆ। ਸਟੀਮ ਵਾਜ਼ ਆਲਸੋ ਯੂਜ਼ਡ ਲੋਕੋਮੋਟਿਵਸ, ਮੀਨਸ ਕਿ ਇੰਜਨ of the first trains which were invented in the early 19th century in England. Later in 19th century ਦੇ ਵਿੱਚ crude oil, ਕੱਚਾ ਤੇਲ, ਪੈਟਰੋਲੀਅਮ ਦੀ ਡਿਸਕਵਰੀ ਹੋ ਗਈ ਇਹਨਾਂ ਦੀ। ਪੈਟਰੋਲੀਅਮ ਇਜ਼ ਮੇਡ ਫਰੋਮ ਪੈਟਰੋਲ ਇਜ਼ ਮੇਡ ਫਰੋਮ ਪੈਟਰੋਲੀਅਮ। ਟੂਅਰਡ ਦਾ ਐਂਡ ਆਫ 19th century ਦੇ ਐਂਡ ਤੱਕ ਜਾਂਦੇ ਜਾਂਦੇ ਫਸਟ ਮੋਟਰ ਇਨਵੈਂਟ ਹੋ ਗਈ ਸੀ, ਫਸਟ ਮੋਟਰ ਕਾਰ ਜੋ ਕਿ ਜਰਮਨੀ ਦੇ ਵਿੱਚ ਇਨਵੈਂਟ ਹੋ ਗਈ ਸੀ। ਨੈਕਸਟ ਹੈ 20th century ਤੱਕ ਆ ਗਏ, ਫਸਟ ਸ਼ਾਰਟ ਫਲਾਈਟ ਆਫ ਐਨ ਐਰੋਪਲੇਨ ਯੂਜ਼ਿੰਗ ਅ ਪੈਟਰੋਲ, ਮੀਨਸ ਐਰੋਪਲੇਨ ਦਾ ਵਰਜ਼ਨ ਰੈਡੀ ਹੋ ਗਿਆ ਸੀ ਪੈਟਰੋਲ ਯੂਜ਼ ਕਰਕੇ, US ਦੇ ਵਿੱਚ, ਅਮੈਰੀਕਾ ਦੇ ਵਿੱਚ। ਜਿਹੜੀ ਜੋ ਨੋ ਵਾਲਾ ਬਾਕਸ ਦੇਖ ਲੈਂਦੇ ਹਾਂ। ਇਨ 1888 ਬਰਥਾ ਬੈਂਚ ਵਾਂਟਡ ਟੂ ਪ੍ਰੂਵ ਟੂ ਹਰ ਹਸਬੈਂਡ ਦੈਟ ਦ ਕਾਰ ਹੈਡ ਇਨਵੈਂਟਡ ਕੁਡ ਟਰੈਵਲ ਲੌਂਗ ਡਿਸਟੈਂਸ। ਉਹ ਪ੍ਰੂਵ ਕਰਨਾ ਚਾਹੁੰਦੀ ਸੀ ਲੇਡੀ ਆਪਣੇ ਹਸਬੈਂਡ ਦੇ ਅੱਗੇ ਕਿ ਜੋ ਕਾਰ ਆ ਉਹ ਲੌਂਗ ਡਿਸਟੈਂਸ ਟਰੈਵਲ ਕਰ ਸਕਦੀ ਹੈ ਵਿਦਾਊਟ ਟੈਲਿੰਗ ਹਮ, ਉਸਨੂੰ ਬਿਨਾਂ ਦੱਸੇ, ਮੀਨਸ ਜਸਟ ਲਾਈਕ ਸਰਪ੍ਰਾਈਜ਼ ਸਮਝ ਲਓ। she took the car and traveled over 100 ਕਿਲੋਮੀਟਰ ਉਹ ਲੈ ਗਈ ਕਾਰ ਨੂੰ, ਠੀਕ ਹੈ। the journey took from dawn to dusk, ਮੀਨਸ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ। ਪ੍ਰੂਵ ਕਰ ਦਿੱਤਾ ਉਸਨੇ the motor car travel was possible, ਠੀਕ ਹੈ। ਇਹ ਫਸਟ ਫਲਾਈਟ ਦੀ ਪਿਕ ਹੈ, ਇਹ ਫਸਟ ਕਾਰ ਹੈ that could travel long distance. ਡਿਊਰਿੰਗ 20th century ਦੀ ਗੱਲ ਹੋ ਰਹੀ ਹੈ, ਬਹੁਤ ਸਾਰੇ ਐਡਵਾਂਸਮੈਂਟ ਸਟਾਰਟ ਹੋ ਗਈ। ਇਲੈਕਟ੍ਰੀਸਿਟੀ ਆਪਣੀ ਐਗਜ਼ਿਸਟੈਂਸ ਦੇ ਵਿੱਚ ਆਈ, ਯੂਜ਼ ਟੂ power railway engine, some motor cars. Transport today is quite different from early transport. ਜੋ ਅੱਜ ਕੱਲ੍ਹ ਦਾ ਟਰਾਂਸਪੋਰਟ ਹੈ ਬਹੁਤ ਡਿਫਰੈਂਟ ਹੈ ਜੋ ਪਹਿਲਾਂ ਸੀ। ਬਟ ਵਹੀਕਲਸ ਦੈਟ ਯੂਜ਼ ਐਨੀਮਲ ਪਾਵਰ ਆਰ ਸਟਿਲ ਫਾਊਂਡ ਇਨ ਸਮ ਪਲੇਸਿਸ, ਬਟ ਹੁਣ ਵੀ ਅੱਜ ਕੱਲ੍ਹ ਵੀ ਐਨੀਮਲ ਪਾਵਰ ਦੀ ਯੂਜ਼ ਕਰਕੇ ਵਹੀਕਲਸ ਜੋ ਹੈ ਉਹ ਐਗਜ਼ਿਸਟੈਂਸ ਦੇ ਵਿੱਚ ਹੈ। The time taken for most journeys is also much less. For example, an air journey from India to England takes only 8 to 10 hours. ਹੁਣ ਆਰਟਸ ਤੇ ਆ ਗਏ, ਪਹਿਲਾਂ ਸੀ ਮੰਥ ਲੱਗਦੇ ਸੀ, ਫਿਰ ਵੀਕਸ ਲੱਗਣ ਲੱਗ ਗਏ, ਹੁਣ ਆਰਟਸ ਲੱਗਣ ਲੱਗ ਗਏ ਡਿਊ ਟੂ ਐਡਵਾਂਸਮੈਂਟ ਆਫ ਟੈਕਨੋਲੋਜੀ। ਮੂਵ ਟੂ ਦ ਨੈਕਸਟ ਟੋਪਿਕ, ਦ ਇਵੈਲੂਏਸ਼ਨ ਆਫ ਦਾ ਕਮਿਊਨੀਕੇਸ਼ਨ। ਕਮਿਊਨੀਕੇਸ਼ਨ ਦਾ ਮੀਨਿੰਗ ਕੀ ਹੁੰਦਾ? ਗੈਟ ਇਨ ਟੱਚ ਵਿਦ ਅਦਰ, ਦੂਸਰੇ ਨੂੰ ਸਪੀਕਿੰਗ ਦੇ ਥਰੂ, ਰਾਈਟਿੰਗ ਦੇ ਥਰੂ, ਰੀਡਿੰਗ ਦੇ ਥਰੂ ਔਰ ਟਰੈਵਲਿੰਗ ਦੇ ਥਰੂ, ਜਦੋਂ ਇੱਕ ਦੂਸਰੇ ਨਾਲ ਆਪਾਂ ਟੱਚ ਦੇ ਵਿੱਚ ਰਹਿੰਦੇ ਹਾਂ, ਦੈਟ ਇਜ਼ ਕਾਲਡ ਕਮਿਊਨੀਕੇਸ਼ਨ।
we can communicate easily and quickly even with people who may be far away। ਆਪਾਂ ਨੂੰ ਵੀ ਪਤਾ ਹੁਣ ਆਪਾਂ ਦੂਰ ਡਿਸਟੈਂਸ ਜਾਂ ਫੋਰਨ ਕੰਟਰੀ 'ਚ ਕੋਈ ਬੈਠਾ ਹੈ, ਅੱਜ ਕੱਲ੍ਹ ਤਾਂ ਵੀਡੀਓ ਕਾਲਸ ਆ ਗਏ, ਸਭ ਟੈਕਨੋਲੋਜੀ ਵਾਸਟ ਹੋ ਗਈ, ਠੀਕ ਹੈ। ਤਾਂ ਅਰਲੀ ਮੈਥਡ ਗਏ ਕਮਿਊਨੀਕੇਸ਼ਨ ਦੇ। ਦ ਅਰਲੀਐਸਟ ਪੀਪਲ ਕਮਿਊਨੀਕੇਟਡ ਓਨਲੀ ਬਾਈ ਸਪੀਕਿੰਗ। ਪਹਿਲਾਂ ਦੇ ਲੋਕ ਜਸਟ ਬੋਲ ਕੇ ਹੀ ਕਮਿਊਨੀਕੇਟ ਕਰਦੇ ਸੀ। ਜਿਵੇਂ ਸਿਟੀਜ਼ ਸਿਵਲਾਈਜੇਸ਼ਨ ਹੌਲੀ ਹੌਲੀ ਡਿਵੈਲਪ ਹੋਣ ਲੱਗਿਆ ਤਾਂ ਲੋਕਾਂ ਨੂੰ ਫੀਲ ਹੋਣ ਲੱਗਿਆ ਕਿ ਅਸੀਂ ਰਾਈਟਿੰਗ ਦੇ ਥਰੂ ਵੀ ਕਮਿਊਨੀਕੇਟ ਕਰ ਸਕਦੇ ਹਾਂ, ਠੀਕ ਹੈ। ਡਿਟੇਲਸ ਦੇਣੀ ਆਪਣੇ ਗੁੱਡਸ ਦੀ, ਆਪਣੀ ਸਟੋਰੀਜ਼ ਦੀ, ਟ੍ਰੇਡ ਦੀ, ਜਾਂ ਪੋਇਮ ਲਿਖਣ ਲੱਗੇ, ਮੈਸੇजेस ਦੇਣ ਲੱਗੇ। ਟੂਡੇ ਪੀਪਲ ਆਲ ਓਵਰ ਦਾ ਵਰਲਡ ਯੂਜ਼ ਰਾਈਟਿੰਗ। ਹੁਣ ਵੀ ਰਾਈਟਿੰਗ ਯੂਜ਼ ਹੁੰਦੀ ਹੈ ਐਜ਼ ਅ ਕਮਿਊਨੀਕੇਸ਼ਨ ਟੂਲ, ਠੀਕ ਹੈ। ਫॉर 100 of years 100 ਹੀ ਸਾਲ ਲੱਗ ਗਏ। ਲੈਟਰਸ ਵਰ ਕੈਰੀਡ ਬਾਏ ਪੀਪਲ ਹੂ ਟਰੈਵਲਡ ਬਾਏ ਵਾਕਿੰਗ, ਰਾਈਡਿੰਗ, ਕੈਰੇਜ ਆਫ ਦ ਬੋਟਸ। ਸਮ ਟਾਈਮ ਲੈਟਰਸ ਟੁੱਕ ਮੈਨੀ ਮੰਥਸ ਟੂ ਰੀਚ। ਕਈ ਵਾਰ ਜਿਹੜਾ ਬਹੁਤ ਜ਼ਿਆਦਾ ਮੀਨਸ ਟਾਈਮ ਲੱਗਦਾ ਸੀ ਲੈਟਰ ਨੂੰ ਪਹੁੰਚਣ ਲਈ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ। ਅਬਾਊਟ 3000 years ago 3000 ਸਾਲ ਪਹਿਲਾਂ ਪੀਪਲ ਰੀਅਲਾਈਜ਼ਡ ਦੈਟ ਹੋਮਿੰਗ ਪਿਜਨ ਮੀਨਸ ਲੋਕਾਂ ਮੀਨਸ ਕਿ ਪਿਜਨ ਨੂੰ ਡੋਮੈਸਟੀਕੇਟ ਕਰਕੇ ਘਰ ਰੱਖ ਕੇ ਹੈਡ ਦਾ ਐਬਿਲਿਟੀ ਟੂ ਫਲਾਈ ਬੈਕ ਟੂ ਦੇਅਰ ਹੋਮਸ, ਠੀਕ ਹੈ। ਤੁਹਾਨੂੰ ਵੀ ਪਤਾ ਹੈਗਾ ਪਿਜਨ ਜਿਹੜੇ ਲੈਟਰ ਵਗੈਰਾ ਐਕਸਚੇਂਜ, ਈਵਨ ਕਿ ਹੁਣ ਵੀ ਕਿਤੇ ਨਾ ਕਿਤੇ ਜਿਹੜੇ ਹੈ ਪਿਜਨ ਨੂੰ ਯੂਜ਼ ਕਰਦੇ ਆ ਐਜ਼ ਏ ਮੈਸੇਂਜਰ, ਓਕੇ। ਤੇ ਕੁਡ ਆਲਸੋ ਬੀ ਟ੍ਰੇਨ ਟੂ ਫਲਾਈ ਬਿਟਵੀਨ ਟੂ ਪਲੇਸਿਸ। ਨੂੰ ਟ੍ਰੇਨ ਕੀਤਾ ਜਾਂਦਾ ਅਕੋਰਡਿੰਗਲੀ। ਐਂਡ ਪੀਪਲ ਬਿਗੇਨ ਟੂ ਯੂਜ਼ ਪਿਜਨ ਟੂ ਡਿਲੀਵਰ ਮੈਸੇਜ ਕੁਇਕਲੀ। ਬਰੀਫ ਮੈਸੇਜ ਵਰ ਟਾਈਡ ਟੂ ਦ ਲੈਗ ਆਫ ਤਾਂ ਕੀ ਕਰਦੇ ਸੀ, ਜੋ ਉਹਦੀ ਲੈਗ ਦੇ ਪਿਜਨ ਦੀ, ਪਿਜਨ ਮੀਨਸ ਕਿ ਕਬੂਤਰ ਇੱਕ ਬਰਡ ਹੁੰਦਾ, ਇਹ ਪਿਕ ਵੀ ਦਿਖਾਈ ਹੋਈ ਹੈ, ਉਸਦੀ ਲੈਗ 'ਤੇ ਬੰਨ ਦਿੰਦੇ ਸੀ ਤਾਂ ਕਿ ਉਹ ਮੈਸੇਜ ਜਿਹੜਾ ਉਸੇ ਪਲੇਸ 'ਤੇ ਜਾ ਕੇ ਡਿਲੀਵਰ ਕਰਦਾ ਸੀ। ਦਿਸ ਵਾਜ਼ ਸੋ ਸਕਸੈਸਫੁਲ। ਪਿਜਨ ਵਰ ਈਵਨ ਯੂਜ਼ ਡੂਰਿੰਗ ਬੈਟਲ, ਲੜਾਈਆਂ 'ਚ ਯੂਜ਼ ਹੋਣ ਲੱਗ ਗਏ। 20th ਸੈਂਚੁਰੀ ਤੱਕ ਦੀ ਗੱਲ ਹੈ ਇਹ, ਮੀਨਸ ਕੋਈ ਜ਼ਿਆਦਾ ਪੁਰਾਣੀ ਗੱਲ ਨਹੀਂ ਹੈ। ਟੈਕਨੋਲੋਜੀਕਲ ਡਿਵੈਲਪਮੈਂਟ ਹੋਈ ਕਮਿਊਨੀਕੇਸ਼ਨ ਦੇ ਵਿੱਚ। ਫਿਰ ਪ੍ਰਿੰਟਿੰਗ ਪ੍ਰੈਸ ਆ ਗਈ, ਜਿੰਨੇ ਵੀ ਫਸਟ ਪ੍ਰਿੰਟਿੰਗ ਪ੍ਰੈਸ ਜਿਹੜੀ ਸੀ 15th ਸੈਂਚੁਰੀ ਦੇ ਵਿੱਚ ਇਨਵੈਂਟ ਹੋਈ ਜਰਮਨੀ ਦੇ ਵਿੱਚ। ਲੈਟਰਸ ਆਫ ਦ ਅਲਫਾਬੈਟ ਮੇਡ ਅਪ ਆਫ ਵੁੱਡ ਦੇ, ਮੈਟਲ ਦੇ, ਪਰ ਅਰੇਂਜ ਇਨ ਮਸ਼ੀਨ ਟੂ ਫੋਰਮ ਵਰਡਸ ਐਂਡ ਸੈਂਟੈਂਸਿਸ ਯੂਜ਼ ਹੋਣ ਲੱਗੇ, ਮਸ਼ੀਨ ਬਣ ਗਈ ਸੀ, ਠੀਕ ਹੈ। ਐਂਡ ਇਹ ਹੈ ਦੀ ਪਿਕ ਦਾ ਫਸਟ ਪ੍ਰਿੰਟਿੰਗ ਪ੍ਰੈਸ। ਦੀਜ਼ ਵਰ ਇੰਕਡ ਐਂਡ ਸ਼ੀਟ ਆਫ ਪੇਪਰ ਵਰ ਦੈਨ ਪ੍ਰਿੰਟਡ। ਜੋ ਪੇਪਰ ਸੀ ਉਹ ਪ੍ਰਿੰਟ ਹੋਣ ਲੱਗੇ। ਮੂਵ ਟੂ ਦ ਨੈਕਸਟ ਪੇਜ। Here we go. ਟੈਲੀਗ੍ਰਾਫ, ਟੈਲੀਫੋਨ ਐਂਡ ਟਾਈਪਰਾਈਟਰ, ਇਹ ਵੀ ਇਨਵੈਂਟ ਹੋਏ, ਠੀਕ ਹੈ। 19th ਸੈਂਚੁਰੀ ਦੇ ਟੈਲੀਗ੍ਰਾਫ। ਟੈਲੀਗ੍ਰਾਫ ਮੀਨਸ ਕੀ ਹੈ, ਮੈਥਡ ਹੁੰਦਾ, ਇੱਕ ਤਰੀਕਾ ਹੈ ਮੈਸੇਜ ਸੈਂਡ ਕਰਨ ਦਾ ਬਹੁਤ ਤੇਜ਼ੀ ਨਾਲ, ਬਿਜਲੀ ਯੂਜ਼ ਕਰਕੇ, ਇਲੈਕਟ੍ਰੀਸਿਟੀ ਯੂਜ਼ ਕਰਕੇ। ਦਾ ਟੈਲੀਗ੍ਰਾਫ ਆ ਮੈਥਡ ਆਫ ਸੈਂਡਿੰਗ ਮੈਸੇजेस ਕੁਇਕਲੀ ਵਿਦ ਇਲੈਕਟ੍ਰੀਸਿਟੀ। ਡਿਵੈਲਪਡ ਬੋਥ ਇਨ ਇੰਗਲੈਂਡ US ਦੇ ਵਿੱਚ ਵੀ। ਉਸ ਤੋਂ ਬਾਅਦ 19th ਸੈਂਚੁਰੀ ਫਸਟ ਟੈਲੀਫੋਨ ਕਨਵਰਸੇਸ਼ਨ ਟੁੱਕ ਪਲੇਸ US ਦੇ ਵਿੱਚ ਹੋਈ ਸੀ, ਟੈਲੀਫੋਨ ਦੇ ਉੱਤੇ ਗੱਲਬਾਤ। ਫਸਟ ਟਾਈਪਰਾਈਟਰ ਇਨਵੈਂਟ ਹੋਇਆ, ਉਹ ਵੀ US ਦੇ ਵਿੱਚ ਹੋਇਆ, ਸੌਰੀ। ਰੇਡੀਓ ਐਂਡ ਟੈਲੀਵਿਜ਼ਨ ਮੈਸੇजेस ਵਰ ਫਸਟ ਸੈਂਡ ਬਾਈ ਰੇਡੀਓ ਇਨ 20th ਸੈਂਚੁਰੀ। ਉਸ ਤੋਂ ਬਾਅਦ ਟੈਲੀਵਿਜ਼ਨ ਜਿਹੜਾ ਟਰਾਂਸਮਿਟ ਹੋਣ ਲੱਗ ਗਿਆ। ਸਾਰੇ ਪਿਕਚਰਸ ਦਿਖਾਈਆਂ ਹੋਈਆਂ, ਇਮੇਜਿਸ ਐਂਡ ਟੈਲੀਫੋਨ ਐਂਡ ਟਾਈਪਰਾਈਟਰ ਆਫ ਦ ਅਰਲੀ 20th ਸੈਂਚੁਰੀ, radio of the mid 20th century. Because of this technological development or advancement ਇਹ ਜ਼ਿਆਦਾ easy ਹੋਣ ਲੱਗੀ, ਕਮਿਊਨੀਕੇਸ਼ਨ ਫਾਸਟਰ ਹੋਣ ਲੱਗੀ। ਪ੍ਰਿੰਟਿੰਗ ਪ੍ਰੈਸ ਮੇਡ ਇਟ ਪੋਸੀਬਲ ਟੂ ਪ੍ਰਿੰਟ ਮੈਨੀ ਕਾਪੀਜ਼ ਆਫ ਬੁੱਕਸ। ਇੱਕ ਇੱਕ ਬੁੱਕ ਦੇ ਕਾਫੀ ਕਾਪੀਜ਼, ਨਿਊਜ਼ਪੇਪਰ ਦੀ ਕਾਪੀਜ਼ ਛਪਣ ਲੱਗ ਗਈਆਂ। ਫਿਰ ਟੈਲੀਗ੍ਰਾਫ ਦੀ ਵਜ੍ਹਾ ਤੋਂ ਇੰਪੋਰਟੈਂਟ ਮੈਸੇਜ ਜਿਹੜੇ ਪੋਸੀਬਲ ਸੈਂਡ ਹੋਣ ਲੱਗ ਗਏ ਕੁਇਕਰ ਵੇ ਨਾਲ, ਫਾਸਟਰ ਵੇ ਨਾਲ, ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ। ਟੈਲੀਫੋਨ ਦੀ ਹੈਲਪ ਨਾਲ ਪੀਪਲ ਯੂਜ਼ ਫਾਰ ਅਵੇ ਫਰੋਮ ਈਚ ਅਦਰ, ਕਨਵਰਸੇਸ਼ਨ ਗੱਲਬਾਤ ਹੋਣ ਲੱਗ ਗਈ। ਫਿਰ ਲੈਟਰਸ ਟਾਈਪ ਕਰਨ ਲੱਗ ਗਏ ਲੋਕ, ਡਾਕੂਮੈਂਟਸ ਟਾਈਪ ਕਰਨ ਲੱਗ ਗਏ, ਉਹ ਵੀ ਕਾਫੀ ਫਾਸਟਰ ਵੇ ਨਾਲ ਚੱਲਦਾ ਸੀ। ਨੈਕਸਟ ਹੈਗਾ ਸੌਰੀ ਰੇਡੀਓ ਐਂਡ ਟੈਲੀਵਿਜ਼ਨ ਮੇਡ ਇਟ ਪੋਸੀਬਲ ਟੂ ਡਿਲੀਵਰ ਨਿਊਜ਼, ਇਨਫੋਰਮੇਸ਼ਨ, ਐਂਟਰਟੇਨਮੈਂਟ ਟੂ ਥਾਊਜ਼ੈਂਡ ਆਫ ਦਾ ਪੀਪਲ ਐਟ ਸੇਮ ਟਾਈਮ, ਠੀਕ ਹੈ। ਇਹ ਸਾਰੇ ਜਿਹੜੇ ਕਾਫੀ ਇੰਪੋਰਟੈਂਟ ਫੈਕਟਸ ਹੈ, ਯੂ ਹੈਵ ਟੂ ਲਰਨ ਇਟ। ਨੈਕਸਟ ਹੈ ਮਾਡਰਨ ਕਮਿਊਨੀਕੇਸ਼ਨ। 19th ਸੈਂਚੁਰੀ ਦੇ ਵਿੱਚ ਪੋਸਟਲ ਸਿਸਟਮ ਡਿਵੈਲਪ ਹੋ ਗਿਆ ਸੀਗਾ, ਠੀਕ ਹੈ। ਲੈਟਰ ਪੋਸਟ ਹੋਣ ਲੱਗ ਗਏ, ਪੋਸਟ ਆਫਿਸ ਦੇ ਵਿੱਚ ਭੇਜਣ ਜਾਣ ਲੱਗ ਗਏ, ਟ੍ਰੇਨ ਦੇ ਥਰੂ, ਬੋਟ ਦੇ ਥਰੂ, ਜਾਂ ਫਿਰ ਪੋਸਟਮੈਨ ਖੁਦ ਜਾਂਦਾ ਸੀ। ਸੈਂਡਰਸ ਪੇਡ ਦੇਅਰ ਸਰਵਿਸ ਬਾਈ ਬਾਇੰਗ ਸਟੈਂਪਸ। ਜੋ ਸੈਂਡਰਸ ਹੈ ਉਹ ਆਪਣੀ ਸਰਵਿਸਿਜ਼ ਕਿਵੇਂ ਦਿੰਦੇ ਸੀ, ਸਟੈਂਪ ਵਗੈਰਾ ਪਰਚੇਸ ਕਰਕੇ ਉਸ ਉੱਤੇ ਪੇਸਟ ਕਰਨੀਆਂ ਹੁੰਦੀਆਂ ਸੀ। ਟੂਡੇ ਲੈਟਰਸ ਆਰ ਸਟਿਲ ਡਿਲੀਵਰਡ। ਹੁਣ ਵੀ ਅੱਜ ਦੀ ਡੇਟ ਦੇ ਵਿੱਚ ਵੀ ਲੈਟਰਸ ਆਉਂਦੇ ਆ ਜੋ ਕਿ ਪੋਸਟਮੈਨ ਲੈ ਕੇ ਆਉਂਦਾ, ਐਜ਼ ਵੀ ਆਲ ਨੋ। ਬਟ ਦੇਅਰ ਆਰ ਆਲਸੋ ਕੋਰੀਅਰ ਸਿਸਟਮ। ਹੁਣ ਕੋਰੀਅਰ ਸਿਸਟਮ ਵੀ ਹੈ ਜਿਹੜੇ ਕਿ ਥੋੜ੍ਹਾ ਜਿਹਾ ਡਿਲੀਵਰੀ ਫਾਸਟ ਕਰਦੇ ਆ। ਮੂਵ ਟੂ ਨੈਕਸਟ ਪੇਜ।
Much of the change in our method of communication had happened because of the development in technology. Satellite ਆ ਗਏ next. ਫਸਟ ਮੈਨ-ਮੇਡ ਸੈਟੇਲਾਈਟ ਜਿਹੜਾ ਮਿਡ 20th ਸੈਂਚੁਰੀ ਦੇ ਵਿੱਚ ਬਣਿਆ ਸੀ। ਹੁਣ ਜਿਹੜੇ ਸੈਟੇਲਾਈਟ ਅਲੱਗ-ਅਲੱਗ ਫੰਕਸ਼ਨ ਅਲੱਗ-ਅਲੱਗ ਸੈਟੇਲਾਈਟ ਮੀਨਸ ਬਣਦੇ ਅਲੱਗ-ਅਲੱਗ ਫੰਕਸ਼ਨ ਲਈ। ਵੀ ਕੈਨ ਸੇ ਦੈਟ ਆਰ ਸਪੈਸ਼ਲਾਈਜ਼ਡ ਸੈਟੇਲਾਈਟ। ਕਮਿਊਨੀਕੇਸ਼ਨ ਸੈਟੇਲਾਈਟ ਆਲਸੋ ਅਲਾਉ ਰੇਡੀਓ, ਟੈਲੀਵਿਜ਼ਨ, ਟੈਲੀਫੋਨ ਟਰਾਂਸਮਿਸ਼ਨ। ਵੀ ਸੈਂਡ ਲਾਈਵ ਐਨੀਵੇਅਰ ਇਨ ਦਾ ਵਰਲਡ। ਆਪਾਂ ਲਾਈਵ ਹੋ ਸਕਦੇ ਹਾਂ ਕਿਤੇ ਵੀ, ਐਜ਼ ਵੀ ਆਲ ਨੋ। ਇੰਟਰਨੈਟ ਦੇ ਵਿੱਚ ਆਪਾਂ ਕੰਪਿਊਟਰਸ, ਲੈਪਟਾਪ, ਟੈਬਲੇਟ, ਸਮਾਰਟਫੋਨ, ਇੰਟਰਨੈਟ ਯੂਜ਼ ਹੁੰਦਾ। ਆਪਾਂ ਮੇਲ ਯੂਜ਼ ਕਰ ਸਕਦੇ ਹਾਂ, ਮੇਲਸ ਵਗੈਰਾ ਭੇਜ ਸਕਦੇ ਹਾਂ। ਆਪਾਂ ਬੁਕਿੰਗ ਕਰ ਸਕਦੇ ਹਾਂ ਟਿਕਟਸ ਵਗੈਰਾ ਦੀ। ਸੋਸ਼ਲ ਨੈਟਵਰਕਿੰਗ ਸਾਈਟ ਤਾਂ ਆਪਾਂ ਸਭ ਨੂੰ ਹੀ ਪਤਾ ਹੈ, ਫੇਸਬੁੱਕ ਹੈ, ਇੰਸਟਾ ਹੈ, ਠੀਕ ਹੈ। ਐਂਡ ਅਪਲੋਡ ਐਂਡ ਡਾਊਨਲੋਡ ਪਿਕਚਰਸ ਵੀ ਕੈਨ ਡੂ। ਮੋਬਾਈਲ ਫੋਨਸ, ਇਹ ਤਾਂ ਤੁਹਾਨੂੰ ਸਭ ਨੂੰ ਹੀ ਪਤਾ ਹੋਏਗਾ। ਮੋਬਾਈਲ ਫੋਨ ਨੈਟਵਰਕ ਫਾਊਂਡ ਇਨ ਮੈਨੀ ਪਲੇਸਿਸ। ਅਰਲੀਅਰ ਟੈਲੀਫੋਨ ਸਿਸਟਮ ਕੁਡ ਨੋਟ ਰੀਚ। ਹੁਣ ਮੋਬਾਈਲ ਫੋਨ ਆਪਾਂ ਕਿਤੇ ਵੀ ਕਰ ਸਕਦੇ ਹਾਂ। ਇਸ ਕਰਕੇ ਜੋ ਕਮਿਊਨੀਕੇਸ਼ਨ ਸਿਸਟਮ ਹੈ ਕਾਫੀ ਵਾਸਟ ਐਂਡ ਇੰਪਰੂਵਡ ਹੋ ਗਿਆ। ਡਿਵੈਲਪਮੈਂਟ ਇਨ ਟਰਾਂਸਪੋਰਟ ਐਂਡ ਕਮਿਊਨੀਕੇਸ਼ਨ ਮੇਕ ਦਾ ਵਰਲਡ ਸੀਮ ਲਾਈਕ ਅ ਸਮਾਲਰ ਪਲੇਸ। ਪਹਿਲਾਂ ਲੱਗਦਾ ਸੀ ਕਿ ਮੰਥ ਲੱਗ ਜਾਂਦੇ ਸੀ, ਈਅਰ ਲੱਗ ਜਾਂਦੇ ਸੀ ਇੱਕ ਜਗ੍ਹਾ ਤੋਂ ਦੂਸਰੀ ਪਲੇਸਿਸ 'ਤੇ। ਹੁਣ ਕੁਛ ਆਵਰਸ ਦੇ ਵਿੱਚ ਹੀ ਵੀ ਕੈਨ ਰੀਚ, ਠੀਕ ਹੈ। ਸੋ ਐਜ਼ ਵੀ ਕੈਨ ਟਰੈਵਲ ਔਰ ਕਮਿਊਨੀਕੇਟ ਮਚ ਫਾਸਟਰ। ਕਾਫੀ ਐਡਵਾਂਸਮੈਂਟ ਹੋ ਗਈ ਹਰ ਚੀਜ਼ ਦੇ ਵਿੱਚ, ਠੀਕ ਹੈ। ਆਈ ਥਿੰਕ ਤੁਹਾਡਾ ਚੈਪਟਰ ਫਿਨਿਸ਼ ਹੋ ਗਿਆ ਇਹ ਵੀ। Here we go, and thank you so much. Please do like and subscribe my channel.